पंजाब मेल USA टीवी देख रहे सारे दर्शकों को दस देना चाਹੁੰਦੇ ਹਾਂ कि पंजाब खेतीबाड़ी यूनिवर्सिटी के विग्यानी डॉक्टर रिंदरपाल सिंह ਨੂੰ ਉਹਨਾਂ ਦੀਆਂ ਪ੍ਰਾਪਤੀਆਂ ਦੇ ਸਦਕਾ गोल्ड मैडल ਦਿੱਤਾ ਜਾਣਾ ਸੀ, ਜਿਸ ਨੂੰ ਉਹਨਾਂ ਨੇ ਇਸ ਕਰਕੇ ਲੈਣ ਤੋਂ ਇਨਕਾਰ ਕਰ ਦਿੱਤਾ ਸੀ क्योंकि उस वक्त किसान अंदोलन जोरां ते सी। I have a humble submission that at this time of crisis for the nation, so when our farmers are on the roads, so my conscience does not allow me to receive this award. So I wish that we shall work together for the nation and the government shall listen to our dear farmers. The work I did is only for the farmers and for the nation. So I feel I would be guilty and if at this moment I receive this award, but I have a great gratitude for the Honorable Minister of Chemicals and Fertilizer and the Director General FAI. So kindly accept my apologies. I regret that for any inconvenience, but my only feelings are that we shall jointly work for the farmers, we shall jointly work for the government of India so that we can build our India, great India. So nice of you. I support farmers. ਸੋ ਇਸ ਤੋਂ ਬਾਅਦ ਡਾਕਟਰ ਰਿੰਦਰਪਾਲ ਸਿੰਘ ਦੁਨੀਆ ਭਰ ਦੇ ਵਿੱਚ ਚਰਚਾ ਦੇ ਵਿੱਚ ਆ ਗਏ ਸਨ। ਸੋ ਅੱਜ ਕੱਲ ਉਹ ਕੈਲੀਫੋਰਨੀਆ ਦੇ ਦੌਰੇ ਤੇ ਨੇ। ਸੋ ਇੱਥੇ ਉਹਨਾਂ ਨੂੰ ਵੱਖ-ਵੱਖ ਥਾਵਾਂ ਤੇ ਸਨਮਾਨਿਤ ਕੀਤਾ ਜਾ ਰਿਹਾ ਹੈ। ਯੂਬਾ ਸਿਟੀ ਦੇ ਕਾਉਂਟੀ ਸੁਪਰਵਾਈਜ਼ਰ ਕਰਮ ਬੈਂਸ ਦੇ ਵੱਲੋਂ ਵੀ ਉਹਨਾਂ ਦੇ ਸਨਮਾਨ ਦੇ ਵਿੱਚ ਇੱਕ ਸਮਾਗਮ ਰੱਖਿਆ ਗਿਆ ਹੈ, ਜਿੱਥੇ ਅਮਰੀਕਨ ਆਗੂਆਂ ਤੋਂ ਇਲਾਵਾ ਇਲਾਕੇ ਦੇ ਪਤਵੰਤੇ ਸੱਜਣ ਵੀ ਉੱਥੇ ਹਾਜ਼ਰ ਹੋਏ ਨੇ। ਸੋ ਇਸ ਮੌਕੇ ਤੇ ਕਰਮ ਬੈਂਸ ਨੇ ਡਾਕਟਰ ਰਿੰਦਰਪਾਲ ਸਿੰਘ ਨੂੰ ਜੀ ਆਇਆਂ ਕਿਹਾ ਅਤੇ ਸੂਬਾ ਕਾਉਂਟੀ ਦੇ ਵੱਲੋਂ ਸਨਮਾਨ ਪੱਤਰ ਅਤੇ ਯਾਦਗਾਰੀ ਚਿੰਨ੍ਹ ਭੇਂਟ ਕੀਤਾ ਹੈ। ਸੋ ਇਸ ਦੇ ਨਾਲ ਹੀ ਸਰਦਾਰ ਬੈਂਸ ਨੇ ਡਾਕਟਰ ਰਿੰਦਰਪਾਲ ਸਿੰਘ ਦੀ ਸੰਸਥਾ ਆਤਮ ਪ੍ਰਗਾਸ ਰਾਹੀਂ ਕਿਸਾਨ ਅੰਦੋਲਨ ਦੌਰਾਨ ਪ੍ਰਭਾਵਿਤ ਹੋਏ 5 ਕਿਸਾਨਾਂ ਦੇ ਪਰਿਵਾਰਾਂ ਨੂੰ ਮਦਦ ਭੇਜੀ ਹੈ। ਸੋ ਇਸ ਮੌਕੇ ਤੇ ਵੱਖ-ਵੱਖ ਬੁਲਾਰਿਆਂ ਨੇ ਆਪੋ ਆਪਣੇ ਵਿਚਾਰ ਵੀ ਪੇਸ਼ ਕੀਤੇ ਨੇ। ਕਿਸਾਨ ਅੰਦੋਲਨ ਬੜੇ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ ਸੀ। ਡਾਕਟਰ ਰਿੰਦਰਪਾਲ ਸਿੰਘ ਦੇ ਦਿਲ ਵਿੱਚ ਉਹ ਜਿਹੜੀ ਗੱਲ ਸੀ ਉਹ ਬਹੁਤ ਡੂੰਘੀ ਤਰੀਕੇ ਨਾਲ ਬੈਠੀ ਹੋਈ ਸੀ। ਜਦੋਂ ਇਹਨਾਂ ਨੂੰ ਉੱਥੇ ਸਨਮਾਨ ਲਈ ਸੱਦਿਆ ਗਿਆ ਤੇ ਇਹਨਾਂ ਨੇ ਸਟੇਜ ਤੇ ਜਾ ਕੇ ਉੱਥੇ ਪਹੁੰਚੇ। ਬੜੇ ਤਮੀਜ਼ ਨਾਲ ਤਰੀਕੇ ਨਾਲ ਬੜੀ ਲਹਿਜੇ ਨਾਲ ਇਹਨਾਂ ਨੇ ਹੱਥ ਜੋੜ ਕੇ ਕਿਹਾ ਕਿ ਸਾਡੇ ਜਿਹੜੇ ਕਿਸਾਨ ਵੀਰ ਆ ਉਹ ਬਾਰਡਰਾਂ ਤੇ ਬੈਠੇ ਆ, 3 ਬਿੱਲਾਂ ਨੂੰ ਖਤਮ ਕਰਾਉਣ ਲਈ ਉਹ ਬਾਰਡਰਾਂ ਤੇ ਪਹੁੰਚੇ ਹੋਏ ਆ ਤੇ ਜਿੰਨਾ ਚਿਰ ਉਹ 3 ਬਿੱਲ ਜਿਹੜੇ ਆ ਵਾਪਸ ਨਹੀਂ ਲੈਂਦੇ, ਮੇਰੀ ਜਿਹੜੀ ਜ਼ਮੀਰ ਆ ਉਹ ਆਵਾਜ਼ ਨਹੀਂ ਦਿੰਦੀ ਕਿ ਮੈਂ ਇਹ ਇਨਾਮ ਹਾਸਲ ਕਰਾਂ। ਉਹ ਅਵਾਰਡ ਇੱਕ ਦਿਨ ਦਾ ਸੀ। ਇਹ ਕੈਲੀਫੋਰਨੀਆ ਤੋਂ ਸਰਦਾਰ ਗੁਰਜਿੰਦਰ ਸਿੰਘ ਗਿੱਲ ਉਹਨਾਂ ਦੇ ਕਹਿਣ ਤੇ ਇੱਥੇ ਆਏ ਹੋਏ ਆ ਤੇ ਮੇਰਾ ਖਿਆਲ ਆ ਵੀ ਪਤਾ ਨਹੀਂ ਕਿੰਨੇ ਅਵਾਰਡ ਇਹਨਾਂ ਨੂੰ ਕੈਲੀਫੋਰਨੀਆ ਭਰ ਚੋਂ ਮਿਲੇ। ਆਪਾਂ ਜ਼ੋਰਦਾਰ ਤਾੜੀਆਂ ਨਾਲ ਇਹਦਾ ਸਵਾਗਤ ਕਰੀਏ ਕਿ ਇਹਨਾਂ ਨੇ ਜੋ ਕੰਮ ਕੀਤਾ ਸਾਡੇ ਲਈ ਕੀਤਾ, ਸਾਡੀ ਕੌਮ ਲਈ ਕੀਤਾ, ਸਾਡੇ ਜ਼ਿਮੀਂਦਾਰਾਂ ਲਈ ਕੀਤਾ, ਸਾਡੇ ਕਿਰਤੀਆਂ ਲਈ ਕੀਤਾ, ਸਾਡੇ ਕਿਸਾਨਾਂ ਲਈ ਕੀਤਾ। ਇਹਨਾਂ ਨੇ ਆਪਣੇ ਲਈ ਨਹੀਂ ਉਹ ਅਵਾਰਡ ਮੋੜਿਆ ਸੀ। ਸਾਡੇ ਪੰਜਾਬੀ ਵੀ ਐਡੇ ਹੱਠੀ ਆ ਵੀ ਜੇ ਇੱਕ ਅਵਾਰਡ ਮਿਲਿਆ ਅਸੀਂ ਥਾਂ ਤੇ ਜਿਹੜੇ ਅਵਾਰਡ ਆ ਉਹ ਦੇਵਾਂਗੇ ਤੇ ਉਹ ਉਹਨਾਂ ਨੇ ਕਰਕੇ ਵਿਖਾਇਆ। ਇਹ ਹਾਲੇ ਪਹਿਲੀ ਸਟੇਟ ਆ ਉਸ ਘਟਨਾਕ੍ਰਮ ਤੋਂ ਬਾਅਦ। ਹਾਲੇ ਪਤਾ ਨਹੀਂ ਵਰਲਡ ਵਾਈਡ ਇਹਨਾਂ ਨੇ ਕਿੱਥੇ ਜਾਣਾ। ਦੁਨੀਆ ਭਰ 'ਚ ਇਹਨਾਂ ਨੂੰ ਕਾਲਾਂ ਆ ਰਹੀਆਂ ਕਿ ਸਾਡੇ ਕੋਲ ਆਓ ਤੇ ਸਾਡੇ ਨਾਲ ਗੱਲਬਾਤ ਕਰੋ, ਅਸੀਂ ਤੁਹਾਡਾ ਥਾਂ ਤੇ ਸਨਮਾਨ ਕਰਨਾ ਚਾਹੁੰਦੇ ਹਾਂ। ਜਿੱਥੇ ਇਹਨਾਂ ਦੇ ਦਿਲ ਵਿੱਚ ਇਹ ਜਿਹੜੀ ਗੱਲਬਾਤ ਸੀਗੀ ਕਿਸਾਨਾਂ ਬਾਰੇ, ਉੱਥੇ ਨਾਲ ਦੀ ਨਾਲ ਇਹਨਾਂ ਨੇ ਜਿਹੜਾ ਆਪਣਾ ਇੱਕ ਕੰਮ ਸ਼ੁਰੂ ਕੀਤਾ ਉਹ ਇਹ ਆ ਕਿ ਜਿਹੜੀ ਐਜੂਕੇਸ਼ਨ ਆ ਉਹ ਇਹ ਚਾਹੁੰਦੇ ਆ ਕਿ ਸਾਨੂੰ ਜਿਹੜੇ ਬਚਪਨ 'ਚ ਜਿਹੜੀ ਸਾਡੀ ਪੜ੍ਹਾਈ ਆ ਉਹ ਉਸ ਰੁਤਬੇ ਦੀ ਨਹੀਂ, ਉਸ ਲੈਵਲ ਦੀ ਨਹੀਂ ਜਿਹੜੀ ਕਿ ਸਾਡੇ ਬੱਚਿਆਂ ਨੂੰ, ਸਾਡੇ ਖਾਸ ਕਰਕੇ ਪੰਜਾਬੀ ਬੱਚਿਆਂ ਨੂੰ ਜਿਹੜੀ ਪੰਜਾਬ ਵਿੱਚ ਜਾਂ ਅਬਰੋਡ ਚਾਹੀਦੀ ਆ। ਤੁਸੀਂ ਬਾਹਰ ਦੇਖਿਆ ਹੋਣਾ ਕੁਝ ਕਹਿਤੇ ਵੀ ਉਹਨਾਂ ਦੇ ਜਿਹੜੇ ਹੈਗੇ ਆ ਤਿਆਰ ਕੀਤੇ ਹੋਏ ਉਹ ਰੱਖੇ ਹੋਏ ਆ। ਉਹ ਕਹਿਤਿਆਂ ਨੂੰ ਕਹਿਤੇ ਨਾ ਸਮਝੋ, ਉਹ ਬਹੁਤ ਇੱਕ ਡੂੰਘੀ ਚੀਜ਼ ਆ। ਇਹ ਹੁਣ ਸਾਡਾ ਫਰਜ਼ ਬਣਦਾ ਕਿ ਉਹਨਾਂ ਨੂੰ ਐਜੂਕੇਸ਼ਨ ਦੀ ਜਿਹੜਾ ਲੈਵਲ ਉਹਨਾਂ ਦਾ ਉਹ ਕਿਸ ਹੱਦ ਤੱਕ ਅਸੀਂ ਉਹਨਾਂ ਤੋਂ ਸ਼ੁਰੂ ਕਰਾਉਣਾ, ਕਿਸ ਟਾਈਪ ਦਾ ਜਿਹੜਾ ਉਹ ਐਜੂਕੇਸ਼ਨ ਹੋਵੇ ਤਾਂ ਕਿ ਉਹ ਜਿਉਂ ਵੱਡੇ ਹੋਣ ਉਹਨਾਂ ਨੂੰ ਆਪਣੇ ਜਿੱਥੇ ਪੰਜਾਬੀ ਲੈਂਗੁਏਜ ਬਾਰੇ, ਆਪਣੀ ਭਾਸ਼ਾ ਬਾਰੇ ਪਤਾ ਲੱਗੇ, ਉਹਦੇ ਨਾਲ ਅਸੀਂ ਧਰਮ ਨਾਲ ਵੀ ਜੁੜੀਏ। One of the most important things that the Kisan Andolan did was it brought unity to the community, not just within Punjab, Haryana, but throughout India and actually all around the world. And what I strive for is to bring our community together so we could all be one. And so it's most important that you all know that this representation is not from me, it's from each and every one of you. So even in the future, as ਕਈ ਬੰਦਿਆਂ ਦੀ ਆਦਤਾਂ ਆ ਪੇ ਪਾੜ ਕਿੱਦਾਂ ਪਾਉਣੀ ਹੈ ਕਮਿਊਨਿਟੀ 'ਚ, ਆਪਾਂ ਉਸ ਗੱਲ ਨੂੰ
ਮਾਫ ਕਰਨਾ ਮੰਗਦੇ, ਵੀ ਵਾਂਟ ਟੂ ਫਿਨਿਸ਼ ਦੈਟ। ਜੇ ਕਿਸੇ ਪਾਸੇ ਕੋਈ ਗਲਤੀ ਹੋਈ ਹੋਵੇ ਤੁਸੀਂ ਮੈਨੂੰ ਆਪ ਦੱਸ ਸਕਦੇ ਹੋ। ਜੇ ਤੁਸੀਂ ਕਿਸੇ ਤੋਂ ਕੋਈ ਗੱਲ ਸੁਣਦੇ ਹੁੰਦੇ ਆ ਉਹਦਾ ਗੱਲ ਲੋਕਾਂ ਦੇ ਗੱਲਾਂ ਨਾ ਮੰਨੋ। Time's too short in life. We don't know when it's going to be our time to go. And the last thing we need to have is a misunderstanding amongst one another. You know, this is something that I really pray for, and I wish that you all accept. Again, ਜੇ ਕਿਸੇ ਨੇ ਮੇਰੇ ਕੋਲ ਕੋਈ ਗੱਲ ਕੀਤੀ ਹੋਵੇ ਤੇ ਮੇਰੇ ਨਾਲ ਤੁਸੀਂ ਸਿੱਧੀ ਗੱਲ ਕਰ ਸਕਦੇ ਹੋ, we could clarify that, and I hope I could do that with any of you. But going forward, we need to stand together as one community. And ਜਿਹੜੀ ਏਕਤਾ ਦਿਖਾਣੀ ਆਪਣਾ ਕਿਸਾਨ ਮੋਰਚਾ ਦੇ ਵਿੱਚ ਸਾਨੂੰ ਇੱਥੇ ਕਮਿਊਨਿਟੀ ਵੀ ਦਿਖਾਉਣੀ ਚਾਹੀਦੀ ਆ। So this recognition is coming from all of Sutter County residents to Dr. Randhawa Singh in recognition of your outstanding achievements in soil science and precision nutrient management, presented by the constituents of Sutter County and our Board of Supervisors, all residents of Sutter County. So I want to thank you. ਆਪ ਤੁਹਾਡੇ ਸਾਰਿਆਂ ਵੱਲੋਂ ਸਨਮਾਨ ਕਰਦੇ ਆਪਣੇ ਡਾਕਟਰ ਸਾਹਿਬ ਨੂੰ। If everybody could please give a round of applause. ਧੰਨਵਾਦ ਕਰਦੇ ਹਾਂ ਇੱਥੇ ਯੂਬਾ ਸਿਟੀ ਦੀ ਸੰਗਤ ਦਾ ਜਿਨ੍ਹਾਂ ਨੇ ਇਹ ਕਿਸਾਨੀ ਵਿਕਟਰੀ ਡੇ ਅੱਜ ਰੱਖਿਆ ਹੈ, ਤੇ ਡਾਕਟਰ ਸਾਹਿਬ ਦਾ ਧੰਨਵਾਦ ਕਰਨ ਵਾਸਤੇ ਇੰਨੀ ਸੰਗਤ ਇਕੱਠੀ ਹੋਈ ਹੈ। ਤੇ ਇਹ ਚੀਜ਼ ਅੱਗੇ ਵੀ ਅਸੀਂ ਬੜੇ ਥਾਈਂ ਜਾ ਕੇ ਗੱਲਾਂ ਕਰਦੇ ਹਾਂ ਵੀ ਇਹ ਚੀਜ਼ ਹੁਣ ਜਗ੍ਹਾ ਜਗ੍ਹਾ ਤੇ ਹੋਣੀ ਚਾਹੀਦੀ ਹੈ, ਕਿਉਂ ਜਿਹੜਾ ਆਪਾਂ ਮੋਰਚਾ ਜਿੱਤਿਆ ਹੈ, ਜਿੰਨਾ ਆਪਣਾ ਮੋਰਚਾ ਜਿੱਤਣ ਤੇ ਜ਼ੋਰ ਲੱਗਾ ਹੈ, ਉਦੋਂ ਵੱਧ ਆਪਾਂ ਨੂੰ ਜ਼ੋਰ ਇਹਨੂੰ ਸੈਲੀਬ੍ਰੇਸ਼ਨ ਕਰਨ ਤੇ ਲਾਉਣਾ ਚਾਹੀਦਾ ਹੈ, ਕਿਉਂਕਿ ਆਪਣੀਆਂ ਆਉਣ ਵਾਲੀਆਂ ਜਨਰੇਸ਼ਨਾਂ ਵਾਸਤੇ, ਬੱਚਿਆਂ ਵਾਸਤੇ ਉਹਨਾਂ ਨੂੰ ਪਤਾ ਲੱਗੇ ਵੀ ਇਸ ਮੋਰਚੇ ਦਾ ਕੀ ਮਤਲਬ ਹੈ। ਕੱਲ ਨੂੰ ਵੀ ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਪੈਂਦੀ ਹੈ, ਗਵਰਨਮੈਂਟਾਂ ਤੁਹਾਡੇ ਖਿਲਾਫ ਹੁੰਦੀਆਂ ਨੇ ਜਾਂ ਕੋਈ ਗਲਤ ਬੰਦੇ ਆਣ ਕੇ ਤੁਹਾਡੇ ਜ਼ਿਕਰ ਗਲਤ ਪ੍ਰੈਸ਼ਰ ਪਾਉਂਦੇ ਆ, ਪਰ ਜੇ ਤੁਹਾਡੇ ਬੱਚਿਆਂ ਨੂੰ ਇਸ ਚੀਜ਼ ਬਾਰੇ ਪਤਾ ਹੋਊਗਾ, ਉਹਨਾਂ ਦਾ ਮਾਣ ਸਨਮਾਨ ਹੋਊਗਾ, ਉਹਨਾਂ ਦੇ ਪਰਿਵਾਰਾਂ ਦਾ ਮਾਣ ਸਨਮਾਨ ਹੋਊਗਾ, ਤੇ ਉਹ ਨਾਲ ਦੀ ਨਾਲ ਹੀ ਫਿਊਚਰ ਵਾਸਤੇ ਵੀ ਉੱਠ ਕੇ ਖੜੇ ਹੋ ਜਾਣਗੇ ਵੀ ਅਸੀਂ ਭਾਈ ਮੋਰਚਾ ਲਾਉਣਾ ਹੈ, ਅਸੀਂ ਆਪਣੀਆਂ ਜਾਨਾਂ ਦੇ ਪ੍ਰਵਾਹ ਨਹੀਂ ਕਰਨੀ, ਤੇ ਅਸੀਂ ਇਸ ਨੂੰ ਜਿਹੜੀ ਵੀ ਕੋਈ ਗਲਤ ਕੰਮ ਹੋਊਗਾ ਤੇ ਉਹਦੇ ਖਿਲਾਫ ਲੜਾਂਗੇ। ਤੇ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ, ਤੁਸੀਂ ਇੰਨੇ ਵਧੀਆ ਇਕੱਠ ਵਿੱਚ ਇੱਥੇ ਪਹੁੰਚੇ ਨੇ। ਮੈਂ ਧੰਨਵਾਦ ਕਰਨਾ ਚਾਹੁੰਦਾ ਆਰਗੇਨਾਈਜ਼ਰਸ ਦਾ ਤੇ ਕਰਨ ਬੈਂਸ ਦਾ, ਵੀ ਤੁਹਾਡੇ ਕਰਕੇ ਅਸੀਂ ਇੱਥੇ ਸਾਰੇ ਇਕੱਠੇ ਹੋਏ ਹਾਂ। ਡਾਕਟਰ ਵਰਿੰਦਰਪਾਲ ਸਿੰਘ ਜੀ, ਤੁਹਾਡਾ ਤਹਿ ਦਿਲੋਂ ਧੰਨਵਾਦ ਜੋ ਤੁਸੀਂ ਸੇਵਾ ਕੀਤੀ ਆ ਕੌਮ ਲਈ। ਇਸ ਦਾ ਇਹ ਬਹੁਤ ਅਮੋਲ ਸੇਵਾ ਆ, ਅਸੀਂ ਇਹਦਾ ਦੇਣ ਨਹੀਂ ਦੇ ਸਕਦੇ। ਜੋ ਤੁਸੀਂ ਇਹ ਸ਼ੁਰੂ ਕੀਤਾ ਆ, ਮੇਰਾ ਆਸ ਹੈ ਵੀ ਆਉਣ ਵਾਲੀ ਪੀੜ੍ਹੀ ਵੀ ਤੁਹਾਡਾ ਸਪੋਰਟ ਦੇਊਗੀ। ਇਸ ਕੰਮ ਦਾ ਅਸੀਂ ਅੱਗੇ ਹੋਰ ਚਲਾਵਾਂਗੇ। ਅਸੀਂ ਇਹ ਬੁਲੰਦੀਆਂ ਤੇ ਪਹੁੰਚਿਆ ਜਿਹੜਾ ਕਿ ਡਾਕਟਰ ਸਾਹਿਬ ਦੀਆਂ ਖੂਬੀਆਂ ਦੇ ਕਰਕੇ ਸਾਰੀ ਦੁਨੀਆ ਉਸ ਨੂੰ ਜਾਣਦੀ ਹੈ, ਤੇ ਵੱਖ-ਵੱਖ ਸਾਰੇ ਸ਼ਹਿਰਾਂ ਦੇ ਵਿੱਚ ਕਿਸਾਨਾਂ ਦੀ ਗੱਲ ਹੋ ਰਹੀ ਹੈ। ਔਰ ਅਸੀਂ ਲਾਸ ਐਂਜਲਸ ਦੇ ਸਿਟੀ ਹਾਲ ਦੇ ਵਿੱਚ ਜਦ ਕਿ ਉੱਥੇ ਸਾਡੇ ਕੋਲ 3 ਕਾਂਗਰਸਮੈਨ ਆਏ ਸੀਗੇ, ਜੂਡੀ ਚੂ, ਕੈਰਨ ਬਾਸ ਜਿਹੜੀ ਕਿ LA ਮੇਅਰ ਲਈ ਰਨ ਕਰ ਰਹੀ ਹੈ, ਐਂਡ I will switch a little bit to English because there are some English speaking people here, supervisors and all that. So we had 3 guests, Judy Chu and also Karen Bass, who is the director of the International Human Rights Commission, and she's running for LA Mayor, and director of the Los Angeles Airport Police Chief. He's running for sheriff. So all these people are being representative in the Kisani Muddas, in the farmers' struggle. ਸੋ ਬਾਕੀ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਇਹ ਜਿਹੜਾ ਸੀਗਾ ਸੰਘਰਸ਼ ਚਲਾਇਆ ਵਿਦ ਲੋਟ ਆਫ ਵਿਜ਼ਡਮ ਐਂਡ ਪੇਸ਼ੈਂਸ ਐਂਡ ਨੌਨ ਵਾਇਲੈਂਸ, that is the basis of democracy in this country that we have adopted, which was not available easily in India. ਬੜੀਆਂ ਮੁਸ਼ਕਲਾਂ ਦੇ ਬਾਵਜੂਦ ਉਹਨਾਂ ਨੇ ਇਸ ਚੀਜ਼ ਨੂੰ ਅਚੀਵ ਕੀਤਾ, ਔਰ ਫਾਈਨਲੀ ਗੁਰੂ ਨਾਨਕ ਦੇਵ ਜੀ ਦੀ ਕਲਾ ਕਰਕੇ ਔਰ ਉਹਨਾਂ ਦੇ 20 ਰੁਪਿਆਂ ਦੇ ਲੰਗਰ ਕਰਕੇ ਇਹ ਕਾਮਯਾਬ ਹੋਇਆ। ਅਸੀਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ, ਔਰ ਸਾਰੇ ਜਾਣੇ ਤੁਹਾਡਾ ਧੰਨਵਾਦ ਕਰਦੇ ਹਾਂ, ਔਰ ਜਿਹੜਾ ਇਹ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜ ਰਹੇ ਨੇ ਉਸ ਦੇ ਲਈ ਵੀ ਬੜਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੇ ਜਾਣਦੇ ਆ ਜਥੇਬੰਦੀਆਂ ਬਾਰੇ। 32 ਜਥੇਬੰਦੀਆਂ ਨੇ ਇਕੱਠੇ ਹੋ ਕੇ ਉਹ ਸੰਘਰਸ਼ ਜੋ ਸੱਚਾ ਸੁੱਚਾ ਸੰਘਰਸ਼ ਸੀ ਉਹਨੂੰ ਕਾਮਯਾਬ ਬਣਾਇਆ। ਇਹ ਮੈਂ ਦੱਸ ਦੇਣੀ ਚਾਹਾਂ ਹਾਂ ਕਿ ਅਸੀਂ ਸੈਂਟਰ ਗਵਰਨਮੈਂਟ ਦੇ ਅੰਦਰ ਹਾਂ। ਜਿਸ ਤਰ੍ਹਾਂ ਇੱਥੇ ਸਾਨੂੰ ਅਧਿਕਾਰ ਹੈ, ਵੱਧ ਅਧਿਕਾਰ ਸਟੇਟਾਂ ਨੂੰ,
ਜੇਕਰ ਉੱਥੇ ਵੀ ਹੋਣ ਸਾਡੇ ਲਈ ਵੱਧ ਅਧਿਕਾਰ ਸਟੇਟ ਦੇ ਕੋਲ। ਅੱਜ ਕਿਸੇ ਵੀ ਸਾਡੀ ਪਾਰਟੀ ਦੀ ਗਵਰਨਮੈਂਟ ਬਣਦੀ ਆ, ਸਾਨੂੰ ਉੱਥੇ ਝੋਲੀ ਅੱਡ ਕੇ ਜਾਣਾ ਪੈਣਾ, ਚਾਹੇ ਉਹ ਕੇਜਰੀਵਾਲ ਦੀ ਹੋਵੇ, ਚਾਹੇ ਉਹ ਮੋਦੀ ਦੀ ਹੋਵੇ, ਚਾਹੇ ਉਹ ਰਾਹੁਲ ਦੀ ਹੋਵੇ। ਮੈਂ ਬੇਨਤੀ ਕਰਾਂਗਾ ਡਾਕਟਰ ਸਾਹਿਬ ਨੂੰ ਜ਼ਰੂਰ ਇਹਨਾਂ ਗੱਲਾਂ ਤੇ ਗੌਰ ਕੀਤਾ ਜਾਵੇ। ਮੇਰੇ ਕਹਿਣ ਤੋਂ ਭਾਵ ਕੀ ਹੈ, ਅੱਜ ਜੋ ਅਸੀਂ ਸਾਰੇ ਸੱਦੇ ਬੁਲਾਏ ਤੇ ਕਰਮਜੀਤ ਦੇ ਇੱਥੇ ਆ ਕੇ ਦਰਸ਼ਨ ਦਿੱਤੇ ਨੇ, ਡਾਕਟਰ ਸਾਹਿਬ ਹੋਣਾ ਦੇ ਜੋ ਇਹਨਾਂ ਨੇ ਕਾਲਣਾ ਕਾਲੀ, ਉਹ ਕੋਈ ਇਹਨਾਂ ਦੀ ਆਪਣੀ ਨਹੀਂ ਹੈ, ਜੋ ਕਿ ਸਿੱਖੀ ਗੁਰੂ ਨਾਨਕ ਦੇਵ ਤੋਂ ਚੱਲਦੀ ਆਈ ਹੈ, 10 ਪਾਤਸ਼ਾਹੀਆਂ ਦੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੰਕਿਤ ਹੈ। ਇਹਨਾਂ ਨੇ ਜੋ ਗੁਰੂ ਨਾਨਕ ਦੇਵ ਨੇ ਸਾਨੂੰ ਸਿੱਖਾਂ ਨੂੰ ਦੱਸਿਆ, ਉਹਦੇ ਤੇ ਪਹਿਰਾ ਦਿੱਤਾ ਤਾਂ ਅੱਗੇ ਵਾਸਤੇ ਵੀ ਦੇਣਾ। I would like to welcome all of you to Yuba City, particularly Dr. Randhawa Singh, for all the contribution he has made to the community. मैं तो आप तो सुन लिया थोड़े को की इन्फॉर्मेशन हैगी आ, सो वो चीज़ें मैं सुन के बाद बहुत बहुत इन्हों वेलकम करना इतने। आई लुक फॉरवर्ड टू लिसनिंग टू डॉक्टर Randhawa Singh. Thank you. I do not speak Punjabi, but I feel like I'm learning by immersion today. And with my good friend here from UC Davis, I might learn a little bit more. Of course. But it's always a pleasure to be with you all. And what an honor to have Dr. Singh with us today. And I think what he exemplifies is a lot of what we cherish here in this community, in this state. One is our agriculture, and that our hands are in the soil, our hearts are in the soil. We want to bring forth life and food for the world. And that was the theme of this protest. No farmers, no food. And we all joined in that together as a global community. Certainly the farmers themselves who were bearing that oppression and were protesting peacefully, but all of us joining in solidarity with them, I think helped to end that. And so very thankful for all of that. But with Dr. Singh, what he exemplifies is the innovation that we as farmers and in the agriculture we're always looking for new ways to make ourselves more productive, to ensure that we can provide that food for the world, but also a moral courage that he exemplified when he went to accept that award and said, I cannot accept this award while I see my fellow men and women suffering, while I see them being oppressed by an unjust law. And that is just something that must always be recognized as someone that's willing to stand up to sacrifice for others and be willing to call out an injustice. And so we are thankful to have Dr. Singh with us today, and I welcome him to Sutter County. Thank you. Our community from the great vocabulary and masses of Shri Guru Granth Sahib. So based on that, we have developed this material, literature. So you try to include these in the books of the school so that we can produce truthful human beings in the service of humanity. ਇਹ ਸਾਡਾ ਬੜਾ ਵੱਡਾ ਕੰਮ ਹੈਗਾ ਜਿਹੜਾ ਆਪਾਂ ਨੂੰ ਰਲ ਕੇ ਕਰਨ ਵਾਲਾ। ਸੋ ਇਸ ਤੋਂ ਬਿਨਾ ਸਾਡੀ ਭਾਵਨਾ ਹੈਗੀ ਹੈ, ਜਿਵੇਂ ਮੰਚ ਤੋਂ ਵੀ ਕਿਹਾ ਗਿਆ ਕਿ ਇਹ ਬਹੁਤ ਕੁਝ ਕਰਨ ਵਾਲਾ ਹੈਗਾ, ਜਿਹੜੀ ਮੈਂ ਮਹਿਸੂਸ ਕਰਦਾ ਕਿ ਸਾਡੇ ਸਾਰਿਆਂ ਲਈ ਪ੍ਰੇਰਨਾਮਈ ਸੀ ਸਾਡਾ ਏਕਾ। ਏਕੇ ਨੇ ਇਹਨੂੰ ਫਤਿਹ ਕੀਤਾ। ਉੱਥੇ ਧਰਮਾਂ ਦੀਆਂ, ਬੋਲੀਆਂ ਦੀਆਂ, ਭੂਗੋਲਿਕ ਹੱਦਬੰਦੀਆਂ ਸਾਰੀਆਂ ਪਾਸੇ ਸੀਗੀਆਂ ਤੇ ਉਹ ਇੱਕ ਪਿੰਡ ਬਣਿਆ ਹੋਇਆ ਸੀ, ਇੱਕ ਸਾਂਝਾਂ ਸੀਗੀਆਂ ਤੇ ਜਦੋਂ ਤੱਕ ਅਸੀਂ ਉਹ ਸਾਂਝਾਂ ਬਣਾ ਕੇ ਰੱਖਾਂਗੇ ਅਸੀਂ ਵੱਡੇ ਮੋਰਚੇ ਫਤਿਹ ਕਰ ਸਕਦੇ ਹਾਂ। ਉੱਥੋਂ ਇਹ ਲੈਸਨ ਲੈਣ ਵਾਲਾ ਕਿ ਸੰਸਥਾਵਾਂ ਦੇ ਪੱਧਰ ਤੇ, ਗੁਰਦੁਆਰਿਆਂ ਦੇ ਪੱਧਰ ਤੇ, ਮਹੱਲਿਆਂ ਦੇ ਪੱਧਰ ਤੇ ਮੈਨੂੰ ਕਹਿਣ 'ਚ ਕੋਈ ਝਿਜਕ ਨਹੀਂ ਹੈ, ਅਸੀਂ ਵੰਡੇ ਹੋਏ ਹਾਂ। ਉੱਘੇ ਕਿਸਾਨ ਅਤੇ ਬਜ਼ੁਰਗ ਸਿੱਖ ਆਗੂ ਸਰਦਾਰ ਦੀਦਾਰ ਸਿੰਘ ਬਾਂਸ ਨੂੰ ਮਿਲਣ ਦੇ ਲਈ ਡਾਕਟਰ ਰਿੰਦਰਪਾਲ ਸਿੰਘ, ਗੁਲਿੰਦਰ ਗਿੱਲ ਅਤੇ ਗੁਰਜਤਿੰਦਰ ਸਿੰਘ ਰੰਧਾਵਾ ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ, ਜਿੱਥੇ ਬਹੁਤ ਸਾਰੇ ਧਾਰਮਿਕ ਵਿਚਾਰ ਵਟਾਂਦਰੇ ਕੀਤੇ ਗਏ।